ਬਹੁਤ ਲੱਗੀ ਆ ਮੇਰਾ ਭਰਾ ਰੂਸ ਦੇ। ਮੈਂ ਉਹ ਦੂਜੇ ਕੀ ਕਹਿੰਦੇ ਛੋਲੇ ਸਮੋਸੇ ਖਾਣੇ ਮੇਰਾ ਭਰਾ। ਰੂਸੀ ਵਾਲੇ 3 ਪਲੇਟਾਂ ਖਾਣੀਆਂ ਬਸ ਮੇਰਾ ਭਰਾ। ਰੂਸੀ ਵਾਲਾ ਦੱਸਿਓ, ਰੂਸੀ ਵਾਲੇ ਕਹਿੰਦੇ ਜਾਣਾ। ਹਾਂ ਕੀ ਗੱਲ ਹੋਈ ਆਪਾਂ? ਕੀ ਗੱਲ ਹੋਈ? ਰੂਸ ਦੇ ਸਮੋਸੇ ਕੋਈ ਨਾ ਮਸਾਲਾ ਨਾ ਕੋਈ ਬਾਤ। ਨਾ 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 ਯਾਰ ਆਪ ਨਾ ਮਸਾਲਾ। ਨਹੀਂ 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 ਭਰਾ ਮੇਰੇ ਪਤਾ ਨਹੀਂ ਕਿਹੜੇ ਨਾ ਉਹ ਚ ਲੋੜ। ਵੀਡੀਓ ਫੋਕਸ ਕਰ, ਆਪਾਂ ਨੂੰ ਦਿਖਾਣੀਆਂ ਕੋਈ ਵਧੀਆ ਨਹੀਂ ਹੈਗਾ, ਕੋਈ ਟੇਸਟ ਨਹੀਂ ਹੈਗਾ। ਤੁਹਾਡੇ ਲੋਕਾਂ ਦਿਮਾਗਾਂ ਨੂੰ ਮੇਰਾ ਕੈਮਰਾ ਨਿੱਘਾ ਸਮਾਨ ਖਾਣਾ ਤਾਂ ਉੱਥੇ ਚਲੇ ਜਾਓ। ਦੇਖ ਲੈ ਪੰਡਤ ਜੀ ਨੂੰ। ਬਿਲਕੁਲ ਦੇਖੋ ਤੁਸੀਂ ਜਾ ਕੇ ਖਾ ਕੇ ਦੇਖਿਓ। ਹੁਣ ਖਾਣ ਮੈਂ ਖਾਣੇ ਆ ਯਾਰ, ਮਸਾਲਾ ਹੋਵੇ ਨਾ ਹੋਵੇ ਮੁਫਤ ਦਾ ਚੰਗਾ ਹੀ ਲੱਗਦਾ। ਹਾਂ ਚੱਲ ਤੂੰ ਆਓ ਇਹ ਤਾਂ ਖਾਓ ਫਿਰ ਜਾਓ। ਆਓ ਉਹਦੇ ਹਾਂਜੀ ਭਾਜੀ ਵਾਲਾ ਬੰਦਾ ਇਹਦਾ ਫਰੈਂਡ ਹੈ ਵੀ ਜੇ ਇਹਦੇ ਕੋਲੋਂ ਖਾਣੇ ਫਿਰ ਮੇਲੇ ਵੀ 2 ਪਲੇਟਾਂ ਲੈ ਕੇ ਨਾ ਦੇਖਿਆ ਦੇਖ ਤਾਂ ਪੰਡਤ ਜੀ ਨਾਲ ਹੀ ਬਦਲੇ ਭਾਜੀ। ਹੁਣ ਇੱਕ ਹੋਰ ਪਾਰਟੀ ਆ, ਇਹਦਾ ਭਰਾ ਬਾਹਰ ਪੀਆਰ ਹੋ ਗਿਆ, ਉਹ ਵੀ ਲਾਓ ਪਾਰਟੀ। ਓਏ ਹੋਏ ਹੋਏ ਸਾਨੂੰ ਹੁਣ ਦੱਸਿਆ, ਉਹ ਸਾਨੂੰ ਹੁਣ ਦੱਸਿਆ। ਸੈਜੂ ਭਰਾ ਇਹ ਬਹੁਤ ਗਲਤ ਗੱਲ ਹੈ ਮੇਰਾ ਭਰਾ। ਹੁਣ 3 ਪਲੇਟਾਂ ਮੈਂ ਇਕੱਲੇ ਨੇ ਖਾਣੀਆਂ ਭਰਾ। ਉਹ 150 ਦੱਸੋ ਜੀ ਦੱਸੋ। ਤੁਸੀਂ ਦਿੱਬੇ ਜੋਤੀ ਇਹਨੂੰ ਲੈ ਕੇ ਜਾਓ। ਅੱਜ ਹੁਣ ਟਾਈਮ 12:30 ਹੋ ਚੱਲੇ, ਰੋਟੀ ਖਾਓ ਉੱਤੇ ਜਾ ਕੇ। ਨਹੀਂ ਉਹ ਨਹੀਂ, ਆਪਾਂ ਸਮੋਸੇ ਖਾਣੇ ਆ ਜੀ, ਆਪਾਂ ਸਮੋਸੇ ਖਾਣੇ ਆ। ਸਾਤਵਿਕ ਭੋਜਨ ਖਾਓ ਉੱਤੇ। ਪਾਇਰ ਤੋਂ ਫਿਰ ਵੀਡੀ ਕਰਦਾ ਮੈਂ ਕਹਿੰਦਾ ਜਾਂ ਫੇ ਉੱਥੇ ਜਾਂ ਫੇ ਜਲੰਧਰ ਚੱਲ ਭਰਾ ਮੇਰਿਆ। ਢੋਂਡੀ ਕੋ ਜਾਓ ਤੁਸੀਂ ਪਹਿਲਾਂ ਨੱਥੂ ਰਾਮ ਦੇ ਘਰ ਜਾ ਗਿਆ। ਸੈਜੂ ਭਰਾ ਨਹੀਂ, ਸੈਜੂ ਭਰਾ ਕੀ ਸੋਚ ਕੇ ਲਈ ਆ ਇਹ? ਲੈ ਨਾ ਕੋਈ ਆਵਾਜ਼ ਇਹਦੀ, ਨਹੀਂ ਨਾ ਕੋਈ ਆਵਾਜ਼ ਇਹਦੀ, ਨਾ ਕੋਈ ਹੋਰ ਮਾੜੀ ਰੇਸ ਨਹੀਂ ਭਰਾ। ਨਹੀਂ ਨਹੀਂ ਮਹਾਰਾਜ ਇਹ ਤਾਂ ਲਈ ਆ ਦੀਵਾਲੀਆਂ ਦਿਨ ਪਟਾਕੇ ਨਾ ਚਲਾਣੇ ਪੈਣ। ਇੱਥੇ ਆਪ ਹੀ ਮਤਲਬ ਫੁੱਲ ਝੜੀਆਂ ਵਗੈਰਾ ਆਪੇ ਅਨਾਰ ਵਗੈਰਾ ਚੱਲਣਗੇ। ਟਿੱਕੀ ਖੋਲਣੀ ਬੈਟਰੀ ਨੂੰ ਅੱਗ ਲਾਈ ਮਾੜੀ ਦੇ ਰੇਸ ਤਾਂ ਦੇ ਮੇਰਾ ਭਰਾ, ਰੇਸ ਤਾਂ ਦੇ ਕੇ ਤੋਰ ਮਾੜੀ ਦੇਖਾ ਤਾਂ ਸਹੀ। ਚਲਾਈ ਮਾੜੀ ਜੀ, ਥੋੜੀ ਜਿਹੀ ਚਲਾਈ। ਪਾਂਡੇ ਜੀ ਛੱਡਿਓ ਮਾੜਾ ਜੀ ਆ, ਛੱਡਿਓ ਚੱਲ ਬਈ। ਨਾ ਸਾਰੀ ਆਵਾਜ਼ ਹੀ ਨਹੀਂ ਹੋਈ। ਉਹ ਭਰਾਵਾ ਮੈਨੂੰ ਤਾਂ ਲੈ ਜਾ। ਨਹੀਂ ਆਪਾਂ ਜਲੰਧਰ ਚੱਲਦੇ, ਮੇਰਾ ਭਰਾ ਮੰਨੀ ਨਹੀਂ ਹੁੰਦੀ ਯਾਰ। ਯਾਰ ਨੂਰਮਹਿਲ ਖਾਣ ਵਾਲਾ ਹੈ ਕੀ ਯਾਰ ਮੇਰਾ ਵੀਰ? ਕੁਛ ਵੀ ਨਹੀਂ ਹੈਗਾ ਤੁਹਾਡਾ ਘਟੀਆ ਨੂਰਮਹਿਲ। ਕਿਸੇ ਕੰਮ ਦਾ ਤੁਹਾਡਾ ਨੂਰਮਹਿਲ ਨਹੀਂ ਹੈਗਾ। ਮਾਰਾ ਕੋਈ ਮੈਂ ਗਿਆ, ਮੈਂ ਕਿਹਾ ਥੁੱਕਦਾ ਵੀ ਨਹੀਂ ਹੁੱਕਸ ਤੇ ਭਰਾ। ਭਰਾ ਅਸੀਂ ਖਾਈਦਾ ਆਕਟੋਪਸ, ਅਸੀਂ ਖਾਈਦਾ ਬੰਨੀ, ਅਸੀਂ ਨਹੀਂ ਖਾਈਦਾ। ਆਂਟੀ ਅੱਗੇ ਦੀ ਸਹੇਲੀ ਹੈਗੀ ਤਾਂ ਸੀ ਉਦਾਂ ਸੈਜੂ ਭਰਾ। ਬੀਅਰ ਵੀ ਜਿਹੜਾ ਨਸ਼ਾ ਚੜ ਗਿਆ। ਥੈਂਕ ਯੂ ਬ੍ਰੋ। ਝੂਠ ਬੋਲਦਾ ਆਂਟੀ। ਅਸੀਂ ਨਾ ਪੁੱਛਦੀਆਂ ਵੀ ਦੱਸ ਦਿਓ ਜੇ ਕੋਈ ਸ਼ਾਇਦ ਇਹਨੂੰ ਪਸੰਦ ਉਹ ਆ। ਚੱਲ ਉੱਤੇ ਚੱਲ ਪਰੇ ਉਹ ਪ੍ਰੋਗਰਾਮ ਨੂੰ ਚੱਕ ਲਿਆ ਮੈਂ। ਇਹ ਪੈ ਜਾਣਾ ਬ్రో। ਸੈਜੂ ਭਰਾ ਚੀਅਰਸ। ਬਾਬੇ ਕੀ ਫਰਕ ਪੈ ਰਿਹਾ? ਇਹ ਤਾਂ ਪੈਰ ਘੁੱਟਦਾ ਹੀ ਨਹੀਂ ਮੇਰਾ। ਯਾਰ ਨੂਨੀ ਕਿੰਨਾ ਵਧੀਆ। ਮਜ਼ਾ ਦਵਾ ਰਿਹਾ। ਨੋਨੀ ਭਾ ਤੁਸੀਂ ਯੂਜ਼ ਕੀਤਾ ਆ? ਮੈਂ ਤਾਂ ਕੱਲ ਆਇਆ ਹਲੇ। ਅੱਛਾ ਇਹ ਨਵੇਂ ਲਿਆਂਦਾ ਫੇ। ਓਕੇ ਇਹਦਾ ਨਜ਼ਾਰੇ ਬਹੁਤ ਯਾਰ ਉਹ ਭਰਾਵਾ ਮੈਂ ਵੀਡੀਓ ਬਣਾਉਣੀ ਆ। Swear I won't forget this. Why do I regret this? In my mind reckless, thoughts are feeling endless. Sitting up I'm breathless, anxiety's infectious. I feel so defenseless, betrayed and embarrassed. I hate being open, I hate being broken. I feel like an ocean filled up with emotion. Anger ain't a potion, rub it on like lotion. I can feel it soaking, reopen, the scars have awoken. ਦੀ ਬੋਡੀ ਸ਼ਾਪ ਵਰਤਿਆ ਕੀ ਆ? ਬੋਡੀ ਸ਼ਾਪ ਵਾਲਿਆਂ ਦੇ ਇੱਕ ਚੀਜ਼ ਦੱਸੀ ਕਰੀ, ਕਿਹੜੀ ਚੀਜ਼? ਕੀ ਵਰਤਿਆ ਕੀ ਆ? ਚੱਲ ਆਇਆ ਮੂੰਹ ਦੇ ਖੁਸ਼ਕੀ ਆਈ ਤੇਰੇ। ਪਹਿਲਾਂ ਪੈਸੇ ਦੇਣੇ ਪੈਣੇ। ਉਹ ਕਿਧਰ ਪਹਿਲਾਂ ਪੈਸੇ ਦੇਣੇ ਪੈਣੇ। ਆ ਗਿਆ ਵੀ ਜੀ। ਚਲੋ ਆ ਜਾ, ਡਰੀ ਜਾ ਨਹੀਂ ਹੁੰਦਾ ਭਾਈ। ਰੋਬਿਨ ਔਜਲਾ ਦੇ ਨਾਂ ਤੇ ਹੋਣੀ ਆ ਜੀ। ਅਮਿਤ ਭਰਾ ਜਿਹੜੇ ਆ ਪੈਸੇ ਦੇ ਕੇ ਗਏ ਨਾ, ਇਹ ਜ਼ਿਆਦਾ ਰਹੀਸ ਆ ਭਰਾ। ਆ ਜਿਹੜਾ ਸਾਲਾ 500 ਦਾ ਨੋਟ ਰੱਖ ਕੇ ਗਿਆ ਨਾ,
ਬਈ ਮਿਲਣਾ ਹੀ ਹੋਣਾ ਮੈਂ ਇਦਾਂ ਦੇ ਬੰਦੇ ਨੂੰ ਮਾਰਚ ਚੱਕ ਲਾ ਮੈਂ ਕਹਿੰਦਾ ਭਰਾ ਚੱਕ ਲਾ ਪਾ ਜੈਕਟ 'ਚ ਚੱਲੀਏ ਸਮਾਲ ਨਹੀਂ ਚੈੱਕ ਕੀਤੀ ਸੀ ਸਾਜੂ ਭਰਾ ਲੱਗੀ ਤਾਂ ਤੇਰੀ ਨਜ਼ਰ ਆ ਭਰਾ ਮੇਰੇ ਜਿਹੜਾ ਆਪਾਂ ਨੂੰ ਬਾਰਬੀਕਿਊ ਮਿਲਿਆ ਨਹੀਂ ਭਰਾ ਚੱਲ ਕੋਈ ਨਹੀਂ ਮੈਂ ਤੁਹਾਨੂੰ ਕਹਿੰਦਾ ਨਹੀਂ ਜਾਣਾ ਤੁਸੀਂ ਕਹਿੰਦੇ ਹੀ ਜਾਣਾ ਮਹਿੰਦੀ ਲਾ ਕੇ ਅੜਿਆ ਮਹਿੰਦੀ ਸਾਲਾ ਕੁੜੀਆਂ ਵਾਲੇ ਸ਼ੌਂਕ ਪਰਾਂ ਚੱਲ ਪਿੱਛੇ ਹੋ ਉਹ ਪਿੱਛੇ ਹੋ ਜਾ ਪਿੱਛੇ ਚੱਲ ਚੰਗਾ ਕਿਹਦੇ ਭਰਾ ਓਕੇ ਮੇਰਾ ਵੀਰ ਯਾਦ ਰੱਖੀ ਮੇਰਾ ਭਰਾ ਚੱਲ ਚੰਗਾ ਉਹ ਪਹੁੰਚ ਕੇ ਫੋਨ ਕਰ ਦਿਓ ਓਕੇ